बिस्मिल्लाहिर्रहमानिर्रहीम, अस्सलाम वालेकुम। तो सारे दोस्तों सही असी मेरा तलक शायरी नाल है, लेकिन अजकल जड़ी वबा फैली करोना वायरस ने उस वेख के मैं महसूस किया कि साढ़े को जड़े लोग उन्होंने अवेयरनेस नहीं। तो अपनी जुबान ने विच अगर मैं कुछ मान सही है जो कुछ मैं पढ़ा सुना वो मैं पैगाम एक चाह देवा तो किसी ने किसी बंदे ने तो फायदा हुई। वैसे उसके मुताबिक जो कुछ मां सही है वो मैं तुसा दोस्तों नाल शेयर करना हूँ कि केड़े केड़े काम करने चाहिए इस वबा तो बचने ऐसे। पहली चीज़ ये है कि मास्क जड़ा एक ना N95 मास्क होना एक ना सर्जिकल मास्क, ये जड़ा ये सर्जिकल मास्क है इस तरीके ने सर्जिकल मास्क के साथ ने और ई ज़रूर इस्तेमाल करो जिसल भी करो निकलो तो ई सर्जिकल मास्क इस्तेमाल करो। इसने एक साइड थोड़ी चिट्टी जी होनी है दूसरी साइड कलर रंगीन होनी, रंगीन साइड बाहर रखनी और जी थोड़ी चिट्टी जी है उस मुँह आले पासे रखना और इस तरीके ना पा के उत्ते इसने एक सखुत तार लगी होनी है थोड़ी सखुत जी ना तरला पासा इस ना इतने नरम होना नरम पासा तले थे उत्ते तारा ना पासा करके जाऊना कि उत्ते फिट जे कर गण ना लगा ताकि पूरे पूरा मुँह का ओर हो जे नाक मुँह बंदा गल करना आता जरासीम दुई बंदे नहीं लगने या वो गल करना आता अपने दानी नहीं आने। दूसरी गल ये कि हैंड सैनिटाइजर, हैंड सैनिटाइजर की होना वो अल्कोहल जेल जी होनी है हैंड सैनिटाइजर उसने बोतल मिलनी है बड़ी सारी छोटिया भी हैं जड़ी जेब बंदा रख सकना वो इस किस्म की एक बोतल होनी है उस नाल हाथों जरूर साफ करो आठ अठ दह मिनट बाद कहते साफ करना के इस तरीके नाल हथन उत्ते ला के मैं लाइए मेरे को भी परफ्यूम जी इलाका परफ्यूम जी नहीं बोतल जी है ना ये हैंड सैनिटाइजर नहीं इस किस्म दी बोतल मिलनी इस उत्ते लिखे हैंड सैनिटाइजर हथां के जे साफ करना इस तरीके नाल। पहला स्टेप हो गया, दूसरा स्टेप ये हो गया उतला ऐसा भी कवर हो गई सी ठीक, त्रीया स्टेप ये हो गया फिर चौथा स्टेप ये हो गया पंजवा स्टेप कार करें तो फिर ही नाखून रेवे ने पूरा हथ कवर हो सुन पूरा थनी सफाई हो नहीं थोड़ी जरा ज्यादा जेल पाओ ना ताकि पूरा हथ कवर हो ये हाथ साफ करने ना एक मुकम्मल तरीका। त्री चीज ही है कि पानी नहीं छोटी बोतल कोल रखो जिससे खुद भी कितने बाहर ट्रैवल करो तो हर अठ दह मिनट बाद वो दो चार कोट पी गिनो ताकि खुदा ना हस्ता अगर जरासीम है भी तो वो पानी ने जरिए पानी ना लगवाजे अंदर लगवाजे और फिर मैदे तो मैदे उसका साड़ छुड़ सी। तो ये त्रे चीज़ें तो बहुत जरूरी और बेसिक चीज़ें जिसना बुनियादी चीज़ें ना ये तो इंतहाई जरूरी मास्क हैंड सैनिटाइजर पानी नहीं एक बहुत बुनियादी चीज़ा। फिर अगे बहुत सारे उलमा कराम भी फतवे देते हैं कि हाथ में लाने तो गुरेज करो और ये तो उलमा नहीं गल माँ तो इतना पता नहीं इस फील्ड ना मैं आलिम है नहीं हूँ कि मैं अपने तरफों को फतवा देवा या अपनी कुछ गल करा लेकिन मैं पढ़ने हैं कि मौलाना तकी उस्मानी साहब आका के सिर्फ मुई नाल सलाम देना भी काफ़ी है ज़रूरी नहीं क्योंकि वह वबा फैली है ना एक मरुस फैली है तो उसको लोग अपने आप भी बचाना दुए लोग भी बचाना है नवारी है साड़ी तो ये चीज़ हो गई चौथी चीज़ हो गई। पंजवीं चीज़ ये कि जिस वक्त बंदा बाहर वेना कोई चीज़ आने ऐसे हजरों आटो का तो जिसले घर वापस आना तो कोशिश करो कि चीड़े ला छोड़ो दुई पागेनो ना गिनो उस नाल ये कि अगर खुदा ना हस्ता बॉडी शोडी ने उत्ते कुछ इस किस्म ने जरा सिम लगे अभी तो वो साफ हो गई सी सबूने ना इस्तेमाल कर करी ते नहाओ वो इंशाल्लाह ताला
ਖਤਮ ਹੋਏ ਸੀ ਜਿਸ ਤਰ੍ਹਾਂ ਦੱਸਦੇ ਨੇ ਪਏ ਡਾਕਟਰ ਲੋਕ ਦੱਸਦੇ ਖਤਮ ਹੋਏ ਨਾ ਚੀੜਿਆਂ ਸਾ ਕਿਉਂਕਿ ਇਸਨੇ ਵਜ੍ਹਾ ਇਹ ਵੀ ਕਿ ਅਗਰ ਖੁਦਾ ਨਾ ਖਾਸਤਾ ਹੱਥ ਨਾਲ ਲੱਗਿਆ ਜਾਂ ਚੀੜੇ ਨਾਲ ਲੱਗਿਆ ਜੇ ਅਸੀਂ ਘਰ ਆ ਸਾਂ ਘਰ ਅਸੀਂ ਆਪਣੇ ਫੈਮਿਲੀ ਨਾਲ ਮਿਲ ਸਾਂ ਤਾਂ ਉਹ ਜਿਹੜਾ ਸੀਮ ਉਹਨਾਂ ਨੇ ਟ੍ਰਾਂਸਫਰ ਹੋਣੇ ਨਾ ਖਤਰਾ ਤਾਂ ਸਾਡੇ ਕੋਲ ਤਾਂ ਜ਼ਿਆਦਾਤਰ ਛਾਤੀਆਂ ਲੋਕ ਮੜੋ ਦੇ ਹੀ ਕੋਈ ਕੋਈ ਚੀਜ਼ ਚੀਜ਼ ਆਣ ਐਸੇ ਬਾਹਰ ਵੇਨੇ ਨਜ਼ਰੋਂ ਚਲੇ ਗਏ ਜਾਂ ਕਿਸੇ ਸ਼ਹਿਰ ਚਲੇ ਗਏ ਤਾਂ ਮੜਦੇ ਹੀ ਵੇਨੇ ਤਾਂ ਮਰਦਾਂ ਜਿਹੜੇ ਬੰਦੇ ਬਾਹਰ ਵੇਨੇ ਉਹਨਾਂ ਜ਼ਿਆਦਾ ਇਤਿਹਾਤ ਨਹੀਂ ਜ਼ਰੂਰਤ ਇਹ ਕੁਛ ਗਲੇ ਜਿਹਨ ਜਿਹਨਾਂ ਨੇ ਜ਼ਰੀਏ ਅਸੀਂ ਇਸ ਵਬਾ ਨੂੰ ਤੋਂ ਉਹ ਮਹਿਫੂਜ਼ ਰਹਿ ਸਕਦੇ ਅੱਲਾਹ ਤਾਲਾ ਸਾਂ ਮਹਿਫੂਜ਼ ਰੱਖ ਸਕਦਾ ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਬਾਕੀ ਅੱਲਾਹ ਤਾਲਾ ਦੀ ਮਰਜ਼ੀ ਹੈ ਬਿਮਾਰੀਆਂ ਲਾਉਣਾ ਲੇਕਿਨ ਅੱਲਾਹ ਤਾਲਾ ਹੀ ਬਿਆਨ ਹੈ ਕਿ ਆਪਣੀ ਕੋਸ਼ਿਸ਼ ਤੁਸੀਂ ਜ਼ਰੂਰ ਕਰੋ ਆਪ ਬਚਣੇ ਦੀ ਕੋਸ਼ਿਸ਼ ਜ਼ਰੂਰ ਕਰੋ ਬਾਕੀ ਇਸ ਬਹਿਸ ਵਿੱਚ ਮੈਂ ਜ਼ਿਆਦਾ ਨਹੀਂ ਮਹਿਣਾ ਕਿਉਂਕਿ ਮੈਂ ਆਲਮ ਤਾਂ ਇਹ ਨਹੀਂ ਹੈ ਕਿ ਮੈਂ ਇਹ ਚੀਜ਼ਾਂ ਇਹਨਾਂ ਨੂੰ ਉੱਤੇ ਡਿਸਕਸ ਜ਼ਿਆਦਾ ਕਰਾਂ ਜਿਹੜੀਆਂ ਸੁਣੀਆਂ ਸੁਣਾਈਆਂ ਦੋ ਚਾਰ ਗੱਲਾਂ ਉਹ ਸ਼ੇਅਰ ਪਾ ਕਰਨਾ ਵਾ ਤੁਸਾਂ ਨਾਲ ਅਤੇ ਆਹ ਸਬਜ਼ੀ ਸਬਜ਼ੀ ਬੰਦਾ ਆਣਨਾ ਜਾਂ ਹੋਰ ਜੀ ਕਿ ਚਾਣਨਾ ਫਰੂਟ ਸ਼ਰੂਟ ਅੱਛੀ ਤਰੀਕੇ ਨਾਲ ਉਸਾਂ ਤੋਂ ਕਹਿੰਦਾ ਉਹ ਸਫਾਈ ਹੋਵੇ ਨਹੀਂ ਉਸਨੇ ਵੀ ਅਤੇ ਇਹ ਕੁਝ ਚੀਜ਼ਾਂ ਜਿਹਨਾਂ ਨੂੰ ਉੱਤੇ ਅਮਲ ਕਰ ਕਰੀ ਅਸੀਂ ਇਸ ਤੋਂ ਬਾਈ ਸਕਦੇ ਹਾਂ ਅੱਲਾਹ ਤਾਲਾ ਸਾਂ ਮਹਿਫੂਜ਼ ਰੱਖ ਸਕਦਾ ਅਸੀਂ ਆਪਣੇ ਆਪਣੀ ਇਤਿਹਾਤ ਵੀ ਕਰਾਂ ਪਰ ਅੱਲਾਹ ਤਾਲਾ ਕੋਲੋਂ ਮਾਫ਼ੀ ਮੰਗਾਂ ਤਾਂ ਹੀ ਚੀਜ਼ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ ਇਹ ਜਲਦੀ ਖਤਮ ਹੋ ਸਕਣੀ ਬਾਕੀ ਹੋਰ ਕੁਝ ਅਜਿਹੀ ਚੀਜ਼ਾਂ ਵੀ ਹੈਨ ਜਿਹੜੀਆਂ ਡਿਟੇਲ ਵਾਲੀਆਂ ਚੀਜ਼ਾਂ ਨੂੰ ਉਸ ਤੋਂ ਉੱਤੇ ਗੱਲ ਕਰਾਂ ਤਾਂ ਵੀਡੀਓ ਲੰਮੀ ਹੋਈ ਸੀ ਕਿ ਸਾਡੇ ਕੋਲ ਤੁਸਾਂ ਸਹੀ ਹਸਪਤਾਲਾਂ ਦਾ ਨਿਜ਼ਾਮ ਵੀ ਕਿਹਾ ਸਾਰੇ ਬੰਦਿਆਂ ਸਹੀ ਹੈ ਚਾਚੀਆਂ ਸਾਰਿਆਂ ਸਹੀ ਹੈ ਸਾਡੇ ਕੋਲ ਸਹੂਲਤਾਂ ਹੀ ਨਹੀਂ ਮੌਜੂਦ ਹੋਈਆਂ ਵੇਨੇ ਵੀ ਹਾਂ ਤਾਂ ਦੂਜਿਆਂ ਘਰ ਵਿੱਚ ਭੇਜਦੇ ਨੇ ਯਾਰ ਪਿੰਡੀਆਂ ਖੜੋ ਮਰੀਜ਼ ਹੈ ਕਿਸੇ ਨਿੱਕੀ ਜਿਹੀ ਬਿਮਾਰੀ ਅਸੀਂ ਵੀ ਵਹਿੰਦੇ ਹਾਂ ਅਤੇ ਇਹ ਤਾਂ ਹੁਣ ਇਹ ਬਿਮਾਰੀ ਕਿ ਜਿਸ ਨਾਲ ਆ ਤਾਂ ਕੋਈ ਇੰਨਾ ਵੈਕਸੀਨ ਹੀ ਨਹੀਂ ਕੱਢੀ ਕੋਈ ਦਵਾਈ ਹੀ ਨਹੀਂ ਕੱਢੀ ਪ੍ਰੋਪਰ ਜਿਹੜੀ ਮੁਕੰਮਲ ਤੌਰ ਨੂੰ ਤੇ ਕਹੋਵੇ ਕਿ ਹਾਂ ਯਾਰ ਇਹ ਬਿਮਾਰੀ ਇਸ ਦਵਾਈ ਨਾਲ ਇਸਨੇ ਖੈਰ ਹੋ ਗਈ ਹੈ ਜੀ ਕੁਝ ਹੈ ਹੀ ਨਹੀਂ ਤਾਂ ਆਪਣੇ ਆਪ ਮਹਿਫੂਜ਼ ਕਰਾਂ ਆਪਣੇ ਫੈਮਿਲੀ ਵਾਲਿਆਂ ਆਪਣੇ ਦੋਸਤਾਂ ਆਪਣੇ ਜਿਹੜੇ ਲੋਕ ਹਨ ਹੋਰ ਕਰੀਬੀ ਲੋਕ ਹਨ ਕਿਉਂਕਿ ਇੱਕ ਤੋਂ ਦੂਈਆਂ ਦੂਈ ਤੋਂ ਤਰੀਆਂ ਇਸ ਤਰੀਕੇ ਨਾਲ ਹੀ ਦਾਇਰਾ ਕਾਰ ਫੈਲੀ ਗਿਆ ਨਾਲ ਜ਼ਿਆਦਾ ਹੋਈ ਗਿਆ ਨਾਲ ਇੱਕ ਹੀ ਪਾਕਿਸਤਾਨ ਦੇ ਵਿੱਚ ਇੱਕ ਹੀ ਬੰਦੇ ਆ ਜੀ ਹੁਣ ਘੰਟੇ ਘੰਟੇ ਦੇ ਵਿੱਚ ਕੋਈ ਤਾਦਾਦ ਵੱਧ ਨਹੀਂ ਬਸ ਇਤਿਹਾਤ ਨਹੀਂ ਜ਼ਰੂਰਤ ਹੈ ਸਾਡੇ ਕੋਲ ਛਾਛੀ ਲੋਕ ਤਾਂ ਇਹਨਾਂ ਚੀਜ਼ਾਂ ਨਾਲ ਮਜ਼ਾਕ ਬਣਾ ਗਿਆ ਫਿਰ ਅੱਖਾਂ ਅਤੇ ਮੂਹੀਆਂ ਜਾਂ ਇਹਨਾਂ ਜਗ੍ਹਾ ਟੱਚ ਕਰਨੇ ਨੂੰ ਤੋਂ ਗੁਰੇਜ਼ ਕਰਾਂ ਕਿ ਜਾਂ ਟੱਚ ਕਰਨੇ ਨੂੰ ਤੋਂ ਕਿ ਬਹੁ ਬੰਦੇ ਨਹੀਂ ਆਦੂ ਤੋਂ ਨਹੀਂ ਆਉਂ ਸੁਸਤੀ ਜੀ ਕਰਕੇ ਲਗਾ ਤਾਂ ਆਉਂ ਆਉਂ ਉਹ ਕਰਨੇ ਰਹਿਣੇ ਅੱਖਾਂ ਅਤੇ ਉਹ ਹੱਥਾਂ ਜਾਂ ਹੱਥਾਂ ਨਾਲ ਲੱਗਿਆ ਅਗਰ ਕੋਈ ਇਸ ਕਿਸਮ ਜੇ ਰਸੀਮ ਹੋਵੇ ਤਾਂ ਉਹ ਡਾਇਰੈਕਟ ਅੰਦਰ ਅੱਖਾਂ ਦੇ ਜ਼ਰੀਏ ਬੋਡੀ ਦੇ ਅੰਦਰ ਚਲਾ ਗਏ ਸੀ ਇਸ ਚੀਜ਼ ਨੂੰ ਤੋਂ ਵੀ ਥੋੜ੍ਹੀ ਇਤਿਹਾਤ ਕਰਨੀ ਹੈ ਕਿਉਂਕਿ ਹੀ ਪੀਰੀਅਡ ਪੈ ਜਾ ਚੱਲਣਾ ਕਿ ਇਸਦੇ ਵਿੱਚ ਕੁਝ ਇਸਦੀ ਦਵਾਈ ਨਹੀਂ ਤਾਂ ਆਪਣੀ ਜਿਹੜੀ ਇਤਿਹਾਤਾਂ ਚਾਹੁੰਦੇ ਕਿ ਇਤਿਹਾਤਾਂ ਨੇ ਕਰਨੀਆਂ ਹਨ ਬਾਕੀ ਅੱਲਾਹ ਤਾਲਾ ਨੂੰ ਤਾਂ ਛੋੜ ਦਿਓ ਆਪਣੀ ਇਤਿਹਾਤ ਕਰ ਆਖਿਰ ਨੇ ਜੇ ਇੱਕ ਸ਼ਹਿਰ ਹੈ ਉਸਨੂੰ ਉੱਤੇ ਅਖਤਿਤਾਮ ਕਰਨਾ ਹੋਵੇ ਕਰੋ ਆਪਣੀ ਕੋਸ਼ਿਸ਼ ਸਲਾਹ ਰੱਬ ਪਿੱਛੋਂ ਕਰੋ ਮੁਹੱਲਕ ਯਹਾਂ ਪੇ ਮੁਕੱਦਰ ਸਮਝਣਾ ਦੁਆ ਕਰੋ ਅੱਲਾਹ ਤਾਲਾ ਸਾਰਿਆਂ ਮਹਿਫੂਜ਼ ਰੱਖੇ ਇਸ ਵਬਾ ਕੋਲੋਂ ਮੂਜ਼ੀ ਮਰਜ਼ਾ ਕੋਲੋਂ ਅਤੇ ਸਾਡੇ ਸਾਰੇ ਚਾਚੀਆਂ ਸਾਰੇ ਲੋਕਾਂ ਸਾਰੀ ਪੂਰੀ ਇਨਸਾਨੀ ਉਹ ਤੋਂ ਬਦਲ ਗਏ ਅੱਲਾਹ ਤਾਲਾ ਇਸ ਬਿਮਾਰੀ ਕੋਲੋਂ ਮਹਿਫੂਜ਼ ਰੱਖੇ ਇਸ ਨਾਲ ਜਲਦੀ ਜਲਦੀ ਖਤਮ ਹੋਵਾਂ ਜੇ ਤਾਂ ਅਸੀਂ ਅੱਲਾਹ ਹਾਫਿਜ਼ ਸ਼ੁਕਰੀਆ ਵੀਡੀਓ ਸੁਣਨ ਦੇ ਨਾਲ ਬਹੁਤ ਸ਼ੁਕਰੀਆ ਅੱਲਾਹ ਹਾਫਿਜ਼